ਨਵਾਂਸ਼ਹਿਰ ਦੇ ਥਾਣਾ ਬਹਿਰਾਮ ਟੋਲ ਪਲਾਜ਼ੇ 'ਤੇ ਦਰਦਨਾਕ ਹਾਦਸਾ ਵਾਪਰਿਆ। ਤੁਹਾਨੂੰ ਦੱਸ ਦਈਏ ਕਿ ਟੋਲ ਪਲਾਜ਼ਾ 'ਤੇ ਰਾਤ ਦੇ ਸਮੇਂ ਫਗਵਾੜਾ ਸਾਈਟ ਤੋਂ ਆ ਰਹੇ ਟਰੱਕ PB10CL6325 ਦੇ ਡਰਾਈਵਰ ਨੇ ਟੋਲ ਫੀਸ ਨਾ ਦਿੰਦੇ ਹੋਏ ਟੋਲ ਪਲਾਜ਼ਾ 'ਤੇ ਕੰਮ ਕਰਦੇ ਮੁਲਾਜ਼ਮ ਸੁਸ਼ੀਲ ਕੁਮਾਰ ਉਮਰ 32 ਸਾਲ 'ਤੇ ਟਰੱਕ ਚੜਾ ਦਿੱਤਾ ਅਤੇ ਮੌਕੇ ਤੋਂ ਫਰਾਰ ਹੋ ਗਿਆ, ਜਿਸ ਨੂੰ ਰੋਪੜ ਨੇੜਿਓਂ ਗ੍ਰਿਫਤਾਰ ਕਰ ਲਿਆ ਗਿਆ। ਇਹ ਸਾਰੀ ਘਟਨਾ ਬਹਿਰਾਮ ਟੋਲ ਪਲਾਜ਼ੇ 'ਤੇ ਲੱਗੇ CCTV ਕੈਮਰੇ ਵਿੱਚ ਕੈਦ ਹੋ ਗਈ। ਪੁਲਿਸ ਅਗਲੀ ਕਾਰਵਾਈ ਦੇ ਵਿੱਚ ਲੱਗੀ ਹੋਈ ਹੈ। ਸਰ, ਕੀ ਨਾਮ ਤੁਹਾਡਾ? ਰੌਣਕੀ ਰਾਮ ਜੀ ਮੇਰਾ। ਕਿਹੜਾ ਪਿੰਡ? ਪਿੰਡ ਬੰਗਿਆਂ ਤੋਂ ਜੀ। ਕੀ ਕਾਰਨ ਹੋਇਆ ਜੀ ਤੁਸੀਂ ਜਿਹੜੇ ਥਾਣੇ ਆਏ ਹੋ? ਰਾਤ ਮੇਰੇ ਬੇਟੇ ਦਾ ਐਕਸੀਡੈਂਟ ਹੋ ਗਿਆ ਜੀ ਟੋਲ ਪਲਾਜ਼ੇ 'ਤੇ। ਟਰੱਕ ਵਾਲੇ ਨੇ ਬੇਟੇ ਉੱਤੇ ਟਰੱਕ ਚੜਾ ਦਿੱਤਾ, ਭੱਜ ਗਿਆ, ਜਿਹਨੂੰ ਰੋਪੜ ਲਾ ਕੇ ਫੜਿਆ ਗਿਆ ਅਤੇ ਵਾਪਸ ਇੱਥੇ ਲਿਆਂਦਾ ਗਿਆ ਟਰੱਕ, ਡਰਾਈਵਰ ਵੀ ਲਿਆਂਦਾ ਗਿਆ। ਬੇਟੇ ਦਾ ਨਾਮ ਕੀ? ਬੇਟੇ ਦਾ ਨਾਮ ਸੁਸ਼ੀਲ ਕੁਮਾਰ ਵਾ। ਵੈਸੇ ਪਲਾਜ਼ੇ 'ਤੇ ਇਹਨੂੰ ਬਿੱਲਾ ਬਿੱਲਾ ਸਾਥੀ। ਕਿਹੜੇ ਪਲਾਜ਼ੇ 'ਤੇ ਕੰਮ ਕਰਦਾ ਸੀ? ਬਹਿਰਾਮ ਪਲਾਜ਼ੇ 'ਤੇ। ਕਿੰਨੀ ਉਮਰ ਸੀ? ਉਮਰ 32 ਸਾਲ ਦੀ ਹੋਣੀ ਸੀ। ਵਿੱਚ ਛੱਡ ਮੇਰਾ ਨਾਂ ਰਾਜਪਾਲ ਕੈਂਥ ਬੰਗਾ ਅਤੇ ਇਹ ਜਿਹੜਾ ਡੈਥ ਹੋਈ ਹੈ, ਮੇਰੇ ਭਾਣਜੇ ਦੀ ਡੈਥ ਹੋਈ ਹੈ ਜੀ। ਅਸੀਂ ਸਾਰੇ ਪਰਿਵਾਰ ਨੇ ਸਲਾਹ ਕਰਕੇ ਅੱਖਾਂ ਦਾਨ ਕਰਨ ਦੀ ਸਲਾਹ ਕੀਤੀ ਹੈਗੀ ਆ, ਤਾਂ ਕਿ ਦੋ ਇਨਸਾਨਾਂ ਨੂੰ ਦੁਨੀਆ ਦਿਖਾ ਸਕੇ। ਇਹ ਤਾਂ ਹੁਣ ਸਾਡੇ ਵਾਸਤੇ ਚੱਲ ਗਿਆ ਸਦਾ ਲਈ, ਅਤੇ ਸਾਡੇ ਵਾਸਤੇ ਇਹ ਮਿੱਟੀ ਬਣ ਗਿਆ। ਹੁਣ ਅਸੀਂ ਕਹਿੰਦੇ ਵੀ ਉਹਦੀਆਂ ਅੱਖਾਂ ਦਾਨ ਕਰਕੇ ਅਤੇ ਦੋ ਇਨਸਾਨਾਂ ਨੂੰ ਦੁਨੀਆ ਦਿਖਾ ਸਕਦਾ ਹੈ। ਉਸ ਡਰਾਈਵਰ 'ਤੇ ਕੀ ਕਾਰਵਾਈ ਹੋਣੀ ਚਾਹੀਦੀ ਹੈ ਜਿਸ ਨੇ ਹਾਦਸੇ ਨੂੰ ਅੰਜਾਮ ਦਿੱਤਾ? ਸਾਨੂੰ ਸਰ ਇਨਸਾਫ ਚਾਹੀਦਾ ਹੈਗਾ ਸਰ, ਕਿਉਂਕਿ ਉਹਨੇ ਹਿੱਟ ਐਂਡ ਰਨ ਕੀਤਾ ਉਹਨੇ ਗੱਡੀ ਖੁਦ ਮਾਰਿਆ। ਪੁਲਿਸ ਨੂੰ ਇਹਦੀ ਜਾਣਕਾਰੀ ਦਿੱਤੀ ਹੈ? ਪੁਲਿਸ ਨੂੰ ਜਾਣਕਾਰੀ ਦਿੱਤੀ, ਪੁਲਿਸ ਵਾਲਿਆਂ ਨੇ ਬੜੀ ਤੇਜ਼ੀ ਨਾਲ ਕਾਰਵਾਈ ਕਰਦੇ ਹੋਏ ਉਹਨਾਂ ਨੂੰ ਰੋਪੜ ਤੋਂ ਫੜ ਕੇ ਲੈ ਕੇ ਆਏ ਰੋਪੜ ਤੋਂ ਅੱਗੇ। ਕੈਲਾਸ਼ ਕੁਮਾਰ ਸਰ, ਇਹ ਮੇਰੇ ਪਾਸ ਮੈਂ ਹਮਨੇ ਨਵੰਬਰ ਮੈਂ ਆਇਆ ਥਾ, ਨਵੰਬਰ ਮੈਂ ਪਹਿਲੇ ਵੀ ਇਹ ਲੜਕਾ ਮੇਰੇ ਪਾਸ ਮੈਂ ਕਾਮ ਕਰਤਾ ਥਾ, ਨਵੰਬਰ ਸੇ ਜਬ ਕੰਪਨੀ ਤਬ ਸੇ ਕਾਮ ਕਰ ਰਹਾ ਥਾ। ਇਹ ਹਾਦਸਾ ਕੈਸੇ ਹੁਆ? ਇਹ ਹਾਦਸਾ ਉਹ ਟਰੱਕ ਵਾਲਾ ਆਇਆ ਲਾਈਨ ਕੇ ਅੰਦਰ ਔਰ ਇਸ ਪੇ ਗਾੜੀ ਚੜਾ ਕੇ ਚਲਾ ਗਿਆ। ਉਸਨੇ ਟੋਲ ਨਹੀਂ ਕਟਵਾਇਆ? ਟੋਲ ਨਹੀਂ ਕਟਵਾਇਆ, ਇਸੀ ਕੇ ਕਾਰਨ ਉਸ ਪਰ ਚੜਦੀ ਗਾੜੀ। ਹਾਂ, ਇਹ ਵੈਸੇ ਤਾਂ ਇਹ ਲੱਗ ਰਿਹਾ ਅਨੁਮਾਨ ਤੇ, ਉਹ ਬੋਮ ਬੋਮ ਉਠਾਈ ਨਹੀਂ ਤਾਂ ਗਾੜੀ ਲੜਕੇ ਵੀ ਛੜਾ ਕੇ ਲੈ ਗਿਆ ਗਾੜੀ। CCTV ਮੈਂ ਆ ਗਿਆ ਵੋ? ਹਾਂ ਆ ਗਿਆ ਵੋ। ਤੋ ਲੜਕੇ ਕਾ ਨਾਮ ਕਿਆ ਥਾ ਜੋ ਆਪਕੇ ਪਾਸ ਕਾਮ? ਸੁਸ਼ੀਲ ਕੁਮਾਰ ਬੰਗਰ। ਸੁਸ਼ੀਲ ਕੁਮਾਰ ਬੰਗਰ, ਹਾਂਜੀ ਬੰਗਰ ਬੰਗਰ।
ਮਗਰ।